ਤੁਸੀਂ ਸੁਣ ਰਹੇ ਹੋ ਪੁਰਤਗਾਲ ਪੰਜਾਬੀ ਪੋਡਕਾਸਟ। ਦੁਨੀਆ ਵਿੱਚ ਰਾਜਨੀਤੀ ਬੜੇ ਤਰ੍ਹਾਂ ਦੀ ਹੁੰਦੀ ਹੈ। ਅਸਲ ਵਿੱਚ ਰਾਜਨੀਤੀ ਸ਼ਾਇਦ ਕਹਿੰਦੇ ਹੀ ਕੁਝ ਬੜੇ ਤਰ੍ਹਾਂ ਦੇ ਹੋਣ ਨੂੰ ਹੈ। ਅਕਸਰ ਸੁਣਨ ਨੂੰ ਮਿਲਦਾ ਹੈ ਕਿ ਫ੍ਰੈਂਚ ਰੈਵੋਲੂਸ਼ਨ ਤੋਂ ਬਾਅਦ ਰਾਜਨੀਤੀ ਸ਼ੁਰੂ ਹੋਈ, ਜਿਹਦੇ ਵਿੱਚ ਰਾਈਟ ਵਿੰਗ ਅਤੇ ਲੈਫਟ ਵਿੰਗ ਦਾ ਜਨਮ ਹੋਇਆ। ਹਰ ਦੇਸ਼ ਵਿੱਚ ਰਾਈਟ ਵਿੰਗਸ ਅਤੇ ਲੈਫਟ ਵਿੰਗਸ ਹੁੰਦੇ ਨੇ। ਪੰਜਾਬੀ ਵਿੱਚ ਆਖਾਂ ਤਾਂ ਸੱਜੇ ਪੱਖੀ ਅਤੇ ਖੱਬੇ ਪੱਖੀ ਪਾਰਟੀਆਂ। ਇਹ ਕਿੱਦਾਂ ਕੰਮ ਕਰਦੀਆਂ ਨੇ, ਇਹ ਆਪਾਂ ਕਿਸੇ ਹੋਰ ਪੋਡਕਾਸਟ ਵਿੱਚ ਡਿਟੇਲ ਵਿੱਚ ਸਮਝਾਂਗੇ, ਕਿਉਂਕਿ ਅੱਜ ਆਪਣਾ ਵਿਸ਼ਾ ਨਹੀਂ। ਜਿਹੜਾ ਆਪਣਾ ਵਿਸ਼ਾ ਅੱਜ ਹੈ ਉਹ ਹੈ ਪੁਰਤਗਾਲ ਦੀ ਰਾਜਨੀਤੀ ਅਤੇ ਪਾਰਲੀਮੈਂਟ ਵਿੱਚ ਹੋ ਰਹੀਆਂ ਕਲੋਲਾਂ ਹੀ ਕਹਾਂਗੇ, ਕਿਉਂਕਿ ਜੋ ਪੁਰਤਗਾਲ ਵਿੱਚ ਹੋ ਰਿਹਾ ਹੈ ਇਸ ਦੀ ਉਦਾਹਰਣ ਦੁਨੀਆ ਦੇ ਇਤਿਹਾਸ ਵਿੱਚ ਕਿਤੇ ਵੀ ਨਹੀਂ ਮਿਲਦੀ। ਜੇ ਕਿਤੇ ਇੱਕ ਦੋ ਹੋਵੇਗੀ, ਮੇਰੀ ਪਹੁੰਚ ਤੋਂ ਦੂਰ ਹੈ। ਹੋ ਕੀ ਰਿਹਾ ਤੇ ਹੁੰਦਾ ਕੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਅਕਸਰ ਦੇਸ਼ਾਂ ਦੀਆਂ ਸਰਕਾਰਾਂ ਜਦੋਂ ਵੀ ਕੋਈ ਕਾਨੂੰਨ ਬਣਾਉਂਦੀਆਂ ਹਨ, ਜਿਹੜੀ ਓਪੋਜੀਸ਼ਨ ਹੁੰਦੀ ਹੈ ਜਾਂ ਓਪੋਜੀਸ਼ਨ ਲੀਡਰ ਹੁੰਦਾ ਹੈ, ਉਹ ਕਹਿੰਦਾ ਹੈ ਕਿ ਇਹ ਕਾਨੂੰਨ ਠੀਕ ਨਹੀਂ, ਇਸ ਨਾਲ ਲੋਕਾਂ ਨਾਲ ਧੱਕਾ ਹੋਵੇਗਾ ਜਾਂ ਇਮੀਗ੍ਰਾਂਟਸ ਦਾ ਨੁਕਸਾਨ ਹੋਵੇਗਾ, ਇਸ ਨੂੰ ਥੋੜ੍ਹਾ ਫੇਵਰ ਵਿੱਚ ਕਰ ਦਿੱਤਾ ਜਾਵੇ। ਓਪੋਜੀਸ਼ਨ ਕਿਸੇ ਵੀ ਪਾਰਟੀ ਦੀ ਹੋਵੇ, ਉਹ ਕਦੇ ਨਹੀਂ ਚਾਹੁੰਦੀ ਕਿ ਸਰਕਾਰ ਦਾ ਕੋਈ ਕਾਨੂੰਨ ਪਾਸ ਹੋਵੇ ਜਿਹੜਾ ਲੋਕਾਂ ਨੂੰ ਪਸੰਦ ਆਵੇ, ਜਿਹਦੇ ਨਾਲ ਅੱਗੇ ਜਾ ਕੇ ਨੁਕਸਾਨ ਉਹਨਾਂ ਦੀ ਪਾਰਟੀ ਦਾ ਹੋਵੇ। ਪਰ ਪੁਰਤਗਾਲ ਵਿੱਚ ਇਸ ਦੇ ਉਲਟ ਹੋ ਰਿਹਾ ਹੈ। ਪੁਰਤਗਾਲ ਦੀ ਸਰਕਾਰ ਸੈਂਟਰ ਰਾਈਟ ਦੀ ਹੈ, ਜਿਸ ਵਿੱਚ ਦੋ ਤਰ੍ਹਾਂ ਦੀ ਸੋਚ ਦੇ ਲੋਕ ਹਨ, ਰਾਈਟ ਵਿੰਗ ਅਤੇ ਥੋੜ੍ਹੇ ਲੈਫਟ ਵਿੰਗ ਦੇ, ਕਿਉਂਕਿ ਇਹ 2-3 ਪਾਰਟੀਆਂ ਦਾ ਗੱਠਜੋੜ ਹੈ। ਓਪੋਜੀਸ਼ਨ ਹੈ ਫਾਰ ਰਾਈਟ। ਜੇ ਪੰਜਾਬੀ ਵਿੱਚ ਸਮਝੀਏ ਤਾਂ ਕੱਟੜ ਦੇਸ਼ ਭਗਤ। ਅਸਲੀ ਦੇਸ਼ ਭਗਤ ਨਹੀਂ, ਪਰ ਉਹ ਜੋ ਵੀ ਗੱਲ ਕਰਨਗੇ ਹਰੇਕ ਬਾਹਰਲੇ ਬੰਦੇ ਦੇ ਖਿਲਾਫ ਹੀ ਕਰਨਗੇ। ਹੁਣ ਜੇ ਲਗਭਗ ਦੇਖੀਏ ਤਾਂ ਆਈਡੀਓਲੋਜੀ ਰਾਈਟ ਵਿੰਗ ਦੀ ਚੱਲ ਰਹੀ ਹੈ। ਨੈਸ਼ਨੈਲਿਟੀ ਵਾਲੇ ਕਾਨੂੰਨ ਤੇ ਸ਼ੇਗਾ ਚਾਹੁੰਦੀ ਹੈ ਕਿ ਹੋਰ ਸਖਤ ਕੀਤਾ ਜਾਵੇ। ਸਰਕਾਰ ਪਹਿਲਾਂ ਹੀ ਸਖਤ 10 ਸਾਲ ਕਰ ਰਹੀ ਹੈ। ਸ਼ੇਗਾ ਚਾਹੁੰਦੀ ਹੈ ਕਿ ਹੋਰ ਟਾਈਮ ਵਧਾਓ। ਫੈਮਿਲੀ ਵਾਲੇ ਕਾਨੂੰਨ ਤੇ ਸਰਕਾਰ ਸਖਤਾਈ ਕਰਨਾ ਚਾਹੁੰਦੀ ਹੈ, ਪਰ ਸ਼ੇਗਾ ਚਾਹੁੰਦੀ ਹੈ ਕਿ ਫੈਮਿਲੀ ਮੰਗਵਾਉਣਾ ਬੰਦ ਕਰ ਦਿੱਤਾ ਜਾਵੇ। ਆਪਾਂ ਇਹ ਆਸ ਤਾਂ ਨਹੀਂ ਲਾ ਸਕਦੇ ਕਿ ਸ਼ੇਗਾ ਕਹੇ ਕਿ ਟਾਈਮ ਨੈਸ਼ਨੈਲਿਟੀ ਦਾ ਘੱਟ ਕਰੋ, ਕਿਉਂਕਿ ਫਾਰ ਰਾਈਟ ਪਾਰਟੀ ਹੈ। ਪਰ ਦੂਜੇ ਪਾਸੇ IRS ਕੱਟ ਵਾਲੇ ਕਾਨੂੰਨ ਤੇ ਆਪਣਾ ਸਮਰਥਨ ਵੀ ਦੇ ਦਿੱਤਾ ਹੈ। ਹੁਣ ਇੱਥੇ ਕੁਝ ਲੋਕ ਕਹਿਣਗੇ ਕਿ IRS ਕੱਟ ਨਾਲ ਪੁਰਤਗਾਲੀ ਲੋਕਾਂ ਨੂੰ ਫਾਇਦਾ ਹੋਵੇਗਾ, ਤਾਂ ਸ਼ੇਗਾ ਨੇ ਸਮਰਥਨ ਦਿੱਤਾ ਹੈ। ਪਰ ਨਹੀਂ, ਡਾਇਰੈਕਟਲੀ ਇਸ ਕਾਨੂੰਨ ਦਾ ਇਮੀਗ੍ਰਾਂਟਸ ਨੂੰ ਵੀ ਫਾਇਦਾ ਹੋਵੇਗਾ। ਹਰ ਉਸ ਬੰਦੇ ਨੂੰ ਫਾਇਦਾ ਹੋਵੇਗਾ ਜੋ ਟੈਕਸ ਪੇ ਕਰਦਾ ਹੈ, ਉਹ ਪੁਰਤਗਾਲੀ ਹੋਵੇ ਜਾਂ ਇਮੀਗ੍ਰਾਂਟਸ ਹੋਵੇ। ਹੁਣ ਜੇ ਆਪਾਂ ਥੋੜ੍ਹਾ ਜਿਹਾ ਸ਼ੇਗਾ ਦੀ ਸੋਚ ਤੇ ਅਧਿਐਨ ਕਰੀਏ ਤਾਂ ਦੋ ਗੱਲਾਂ ਹੋ ਸਕਦੀਆਂ ਨੇ। ਪਹਿਲੀ ਗੱਲ ਕਿ ਸ਼ੇਗਾ ਦਾ ਰੌਲਾ ਪਾਉਣਾ ਬਣਦਾ, ਕਿਉਂਕਿ ਜੋ ਚੀਜ਼ਾਂ ਸ਼ੇਗਾ ਬਦਲਣਾ ਚਾਹੁੰਦੀ ਹੈ ਸਰਕਾਰ ਬਿਲਕੁਲ ਉਹੀ ਕਰ ਰਹੀ ਹੈ। ਜੇਕਰ ਸਰਕਾਰ ਨੇ ਉਹ ਚੀਜ਼ਾਂ ਕਰ ਹੀ ਦੇਣੀਆਂ ਹਨ, ਫਿਰ ਸ਼ੇਗਾ ਦੀ ਕੀ ਲੋੜ ਹੈ। ਸੋ ਸ਼ੇਗਾ ਨੂੰ ਆਪਣੀ ਹੋਂਦ ਬਚਾਉਣ ਲਈ ਹਰੇਕ ਕਾਨੂੰਨ ਨੂੰ ਹੋਰ ਸਖਤ ਕਰੋ ਕਹਿਣਾ ਪਵੇਗਾ। ਦੂਜੀ ਗੱਲ ਇਹ ਹੈ ਕਿ ਸ਼ੇਗਾ ਸਰਕਾਰ ਕੋਲੋਂ ਕੁਝ ਵੀ ਗਲਤ ਕਰਵਾ ਕੇ ਜਾਂ ਕੋਈ ਇੱਦਾਂ ਦਾ ਕਾਨੂੰਨ ਬਣਵਾ ਕੇ ਜੋ ਪੁਰਤਗਾਲ ਦੇ ਹੱਕ ਵਿੱਚ ਨਾ ਜਾਵੇ, ਸਰਕਾਰ ਨੂੰ ਸੁੱਟਣਾ ਚਾਹੁੰਦੀ ਹੈ। ਇਮੀਗ੍ਰਾਂਟਸ ਵਾਲੇ ਕਾਨੂੰਨ ਪੁਰਤਗਾਲ ਦਾ ਨੁਕਸਾਨ ਕਰਨਗੇ, ਇਹ ਪੁਰਤਗਾਲ ਦੇ ਤਕਰੀਬਨ ਸਾਰੇ ਹੀ ਮਾਹਰ ਕਹਿ ਰਹੇ ਹਨ। ਪੁਰਤਗਾਲੀ ਜਿਸ ਨੂੰ ਫਾਦਰ ਆਫ ਕੌਂਸਟੀਟਿਊਸ਼ਨ ਮੰਨਦੇ ਹਨ, ਉਸ ਨੇ ਵੀ ਇਹ ਕਹਿ ਦਿੱਤਾ ਹੈ ਕਿ ਇਹ ਕਾਨੂੰਨ ਸੰਵਿਧਾਨਿਕ ਤੌਰ ਤੇ ਠੀਕ ਨਹੀਂ ਹਨ। ਜੇਕਰ 1-1.5 ਸਾਲ ਵਿੱਚ ਕਿਸੇ ਕਾਰਨ ਸਰਕਾਰ ਡਿੱਗਦੀ ਹੈ ਤਾਂ ਸ਼ੋਰ ਹੈ ਕਿ ਸ਼ੇਗਾ ਪਾਵਰ ਵਿੱਚ ਆਵੇਗੀ। ਪਰ ਜੇਕਰ ਇਹ ਸਰਕਾਰ 4 ਸਾਲ ਪੂਰੇ ਕਰਦੀ ਹੈ ਤਾਂ ਸ਼ੇਗਾ ਦਾ ਕੋਈ ਵਜੂਦ ਨਹੀਂ ਬਚਣਾ, ਕਿਉਂਕਿ ਇਸ ਸਰਕਾਰ ਨੇ ਕੰਮ ਹੀ ਇੱਦਾਂ ਦੇ ਕਰਨੇ ਨੇ। ਜਾਂ ਤਾਂ ਇਹੀ ਦੁਬਾਰਾ ਬਣੇਗੀ ਜਾਂ ਪੁਰਤਗਾਲੀ ਲੋਕ ਵਾਪਸ ਲੈਫਟ ਵਿੰਗ ਵੱਲ ਜਾਣਗੇ। ਆਪਾਂ ਆਪਣੇ ਟੌਪਿਕ ਕਲੋਲਾਂ ਤੇ ਵਾਪਸ ਆਉਂਦੇ ਹਾਂ। ਪਾਰਲੀਮੈਂਟ ਵਿੱਚ ਬਹੁਤ ਸਾਰੀਆਂ ਚੀਜ਼ਾਂ ਬਿਨਾਂ ਫੈਕਟਸ ਤੋਂ ਹੀ ਬੋਲ ਦਿੱਤੀਆਂ ਜਾਂਦੀਆਂ ਹਨ। ਚੌਧਰੀ ਹੁਣਾਂ ਵੱਲੋਂ ਇਹ ਗੱਲ ਹਮੇਸ਼ਾ ਹੀ ਕਹੀ ਜਾਂਦੀ ਹੈ ਕਿ ਇਮੀਗ੍ਰਾਂਟਸ ਬਹੁਤ ਸਾਰੀਆਂ ਸਬਸਿਡੀਆਂ ਲੈਂਦੇ ਹਨ। ਸਬਸਿਡੀਆਂ ਲੈਣ ਦੀ ਗੱਲ ਸਿੰਘਾਨਾ ਕਮਿਊਨਿਟੀ ਦੀ ਵੀ ਹੁੰਦੀ ਹੈ, ਜੋ ਕਿ ਬਿਲਕੁਲ ਸੱਚ ਹੈ।
ਪਰ ਆਪਾਂ ਗੱਲ ਕਰ ਰਹੇ ਹਾਂ ਇਮੀਗ੍ਰਾਂਟਸ ਦੀ। ਕਿਹਾ ਜਾਂਦਾ ਹੈ ਕਿ ਕੰਮ ਨਹੀਂ ਕਰਦੇ, ਫਾਇਦਾ ਲੈਂਦੇ ਹਨ, ਪੈਸੇ ਖਾਂਦੇ ਹਨ। ਹੁਣ ਜੇ ਆਪਾਂ ਪਿਛਲੇ 2-3 ਸਾਲ ਦੇ ਡਾਟੇ ਦੇਖੀਏ ਤਾਂ ਜਿੰਨਾ ਕੰਟਰੀਬਿਊਸ਼ਨ ਸਿਕਿਉਰਿਟੀ ਸੋਸ਼ਲ ਨੂੰ ਗਿਆ ਹੈ ਉਸ ਦੇ ਅਕੋਰਡਿੰਗ ਇਮੀਗ੍ਰਾਂਟਸ ਨੇ ਬੈਨੀਫਿਟਸ ਬਹੁਤ ਘੱਟ ਲਏ ਹਨ। ਜ਼ਿਆਦਾ ਬੈਨੀਫਿਟਸ ਲੈਣ ਵਾਲੇ ਪੁਰਤਗਾਲੀ ਲੋਕ ਹਨ। ਉਹ ਚਾਹੇ ਫੁੰਦੋ ਇੰਪਰੇਕੋ ਦੇ ਰੂਪ ਵਿੱਚ ਹੋਵੇ, ਚਾਹੇ ਮੈਡੀਕਲ ਲੀਵ ਹੋਵੇ। ਹਰ ਚੌਥਾ ਪੁਰਤਗਾਲੀ ਇਹ ਕਹਿੰਦਾ ਸੁਣਿਆ ਜਾ ਸਕਦਾ ਹੈ ਕਿ ਮੈਂ ਮੈਡੀਕਲ ਲੀਵ 'ਤੇ ਹਾਂ। ਫਿਰ ਇਹ ਕਲੋਲ ਹੀ ਹੋਈ ਨਾ ਬਿਨਾਂ ਤੱਥ ਤੋਂ ਗੱਲ ਪਾਰਲੀਮੈਂਟ ਵਿੱਚ ਕਰਨਾ। ਪਾਰਲੀਮੈਂਟ ਦੇ ਵਿੱਚ ਇਹ ਗੱਲ ਕਹਿਣਾ ਕਿ ਇਮੀਗ੍ਰਾਂਟਸ ਪੁਰਤਗਾਲ ਵਿੱਚ ਆਉਂਦੇ ਹਨ, ਬਹੁਤ ਸਾਰੇ ਬੱਚੇ ਪੈਦਾ ਕਰਦੇ ਹਨ। ਜੇ ਰਿਐਲਿਟੀ ਦੇਖੀਏ ਤਾਂ 1.4 ਬੱਚਾ ਪਰ ਵੂਮੈਨ ਪੁਰਤਗਾਲ ਦਾ ਬਰਥ ਰੇਟ ਹੈ, ਜੋ ਹੁਣ 1.43 ਹੋ ਗਿਆ ਹੈ। ਪੁਰਤਗਾਲ ਵਨ ਆਫ ਦਾ ਲੋਐਸਟ ਕੰਟਰੀ ਹੈ ਯੂਰਪੀਅਨ ਯੂਨੀਅਨ ਦੇ ਦੇਸ਼ਾਂ ਵਿੱਚ। ਜੇ ਹੋਰ ਆਸਾਨ ਸ਼ਬਦਾਂ ਵਿੱਚ ਦੱਸਾਂ ਤਾਂ ਪੁਰਤਗਾਲ ਵਿੱਚ ਯੂਰਪ ਦੀਆਂ ਹੋਰ ਕੰਟਰੀਆਂ ਨਾਲੋਂ ਘੱਟ ਬੱਚੇ ਪੈਦਾ ਹੁੰਦੇ ਹਨ ਅਤੇ ਬਜ਼ੁਰਗ ਲੋਕ ਬਹੁਤ ਜ਼ਿਆਦਾ ਹਨ। ਯੂਰਪੀਅਨ ਯੂਨੀਅਨ ਦੇ ਹਿਸਾਬ ਨਾਲ ਵਸੋਂ ਪੂਰੀ ਕਰਨ ਜਾਂ ਇਕਨੋਮਿਕਲੀ ਚੀਜ਼ਾਂ ਨੂੰ ਸਪੋਰਟ ਕਰਨ ਲਈ ਬਰਥ ਰੇਟ 2.10 ਹੋਣਾ ਚਾਹੀਦਾ ਹੈ। ਇਹ ਇੱਕ ਡੀਪ ਵਿਸ਼ਾ ਹੈ, ਫਿਊਚਰ ਵਿੱਚ ਡਿਟੇਲ ਵਿੱਚ ਗੱਲ ਕਰਾਂਗੇ, ਪਰ ਸਿੱਧੇ ਸ਼ਬਦਾਂ ਵਿੱਚ ਪੁਰਤਗਾਲ ਨੂੰ ਬੱਚਿਆਂ ਦੀ ਲੋੜ ਹੈ। ਇੱਕ ਹੋਰ ਕਲੋਲ ਹੁੰਦੀ ਹੈ, ਸ਼ਾਇਦ ਇਹ ਥੋੜ੍ਹੀ ਰਿਊਡ ਲੱਗੇ, ਪਰ ਜੇ ਇਮੀਗ੍ਰਾਂਟਸ ਪੁਰਤਗਾਲ ਵਿੱਚ ਬੈਨੀਫਿਟ ਲੈ ਰਹੇ ਹਨ ਤਾਂ ਪੁਰਤਗਾਲੀ ਦੂਜੇ ਦੇਸ਼ਾਂ ਵਿੱਚ ਕੀ ਕਰ ਰਹੇ ਹਨ? ਜੇ ਯੂਰਪ ਦੇ ਹੋਰ ਦੇਸ਼ਾਂ ਜਾਂ ਇੰਗਲੈਂਡ ਵੱਲ ਨਜ਼ਰ ਮਾਰੀਏ ਤਾਂ ਬਹੁਤ ਸਾਰੇ ਪੁਰਤਗਾਲੀ ਬੈਨੀਫਿਟਸ ਲੈ ਰਹੇ ਹਨ। ਪਰ ਜੇਕਰ ਕੋਈ ਕੰਮ ਕਰ ਸਕਦਾ ਹੈ ਅਤੇ ਫਿਰ ਵੀ ਫੁੰਦੋ ਲੈ ਰਿਹਾ ਹੈ, ਆਪਾਂ ਉਸ ਦੇ ਹੱਕ ਵਿੱਚ ਨਹੀਂ ਹਾਂ। ਪਰ ਜਦੋਂ ਵੀ ਚੌਧਰੀ ਇਹ ਇਮੀਗ੍ਰਾਂਟਸ ਬਾਰੇ ਕਹਿੰਦਾ ਹੈ, ਉਸ ਨੂੰ ਬਾਹਰ ਰਹਿੰਦੇ ਪੁਰਤਗਾਲੀ ਲੋਕਾਂ ਵੱਲ ਵੀ ਨਜ਼ਰ ਮਾਰਨੀ ਚਾਹੀਦੀ ਹੈ। ਸਾਡਾ ਕੁੱਤਾ ਕੁੱਤਾ ਤੇ ਤੁਹਾਡਾ ਕੁੱਤਾ ਟੋਮੀ, ਇਹ ਕਹਾਵਤ ਹੀ ਚੰਗੀ ਲੱਗਦੀ ਹੈ, ਕਿਉਂਕਿ ਨਾਮ ਜੋ ਮਰਜ਼ੀ ਰੱਖ ਲਵੋ, ਕੁੱਤਾ ਕੁੱਤਾ ਹੀ ਹੁੰਦਾ। ਚੌਧਰੀ ਹੋਰਾਂ ਦਾ ਪਾਰਲੀਮੈਂਟ ਵਿੱਚ ਇਹ ਗੱਲ ਕਹਿਣਾ ਕਿ ਅਸੀਂ ਸਿਰਫ ਤੇ ਸਿਰਫ ਪੁਰਤਗਾਲੀ ਲੋਕਾਂ ਵਾਸਤੇ ਹਾਂ, ਸਿਰਫ ਪੁਰਤਗਾਲੀ ਲੋਕਾਂ ਵਾਸਤੇ। ਇਹ ਉਹ ਹਰ ਬੰਦੇ ਨੂੰ ਨਕਾਰ ਦਿੰਦੇ ਹਨ ਜਿਸ ਕੋਲ ਪੁਰਤਗਾਲੀ ਨੈਸ਼ਨੈਲਿਟੀ ਹੈ। ਇਹ ਕੋਈ ਮਰਿਆਦਾ ਨਹੀਂ ਪਾਰਲੀਮੈਂਟ ਵਿੱਚ ਬੋਲਣ ਦੀ। ਇੱਦਾਂ ਦੀਆਂ ਗੱਲਾਂ ਲੱਖਾਂ ਲੋਕਾਂ ਦੇ ਕੰਟਰੀਬਿਊਸ਼ਨ ਨੂੰ ਭੁਲਾ ਕੇ ਕੁਝ ਕੁ ਲੋਕਾਂ ਨੂੰ ਖੁਸ਼ ਕਰਨ ਲਈ ਕੀਤੀਆਂ ਜਾਂਦੀਆਂ ਹਨ ਜਾਂ ਪਾਵਰ ਨੂੰ ਪਾਉਣ ਵਾਸਤੇ ਹਰ ਹੱਦ ਟੱਪੀ ਜਾਂਦੀ ਹੈ। ਪਰ ਜਿਨ੍ਹਾਂ ਕੋਲ ਨੈਸ਼ਨੈਲਿਟੀਆਂ ਹਨ ਅਤੇ ਉਹ ਕਹਿੰਦੇ ਹਨ ਸਾਨੂੰ ਕੀ, ਉਹ ਸਾਰੇ ਲੋਕ ਇਸ ਉੱਤੇ ਜ਼ਰੂਰ ਗੌਰ ਕਰਨ। ਪਾਰਲੀਮੈਂਟ ਵਿੱਚ ਛੋਟੇ ਬੱਚਿਆਂ ਦੇ ਨਾਮ ਲੈਣੇ ਅਤੇ ਉਹਨਾਂ ਦੀ ਪਹਿਚਾਣ ਨੂੰ ਖਤਰੇ ਵਿੱਚ ਪਾਉਣਾ, ਇਹ ਵੀ ਕੋਈ ਚੰਗਾ ਵਿਚਾਰ ਨਹੀਂ। ਦੁਨੀਆ ਦੇ ਕਾਨੂੰਨਾਂ ਵਿੱਚ ਨਾਬਾਲਗ ਬੱਚਿਆਂ ਦੀ ਪਹਿਚਾਣ ਜਾਂ ਨਾਮ ਰਿਵੀਲ ਕਰਨ 'ਤੇ ਪਾਬੰਦੀ ਹੈ, ਇੱਥੋਂ ਤੱਕ ਕਿ ਜੇ ਉਹਨਾਂ ਨੇ ਵੱਡੇ ਤੋਂ ਵੱਡਾ ਕ੍ਰਾਈਮ ਵੀ ਕੀਤਾ ਹੋਵੇ। ਪੁਰਤਗਾਲ ਦੀ ਪਾਰਲੀਮੈਂਟ ਵਿੱਚ ਚੌਧਰੀ ਹੁਣੀ ਸ਼ਰੇਆਮ ਨਾਮ ਲੈਂਦੇ ਹਨ। ਇੱਕ MP ਉਹਨਾਂ ਨੂੰ ਰੋਕਦੀ ਹੈ ਅਤੇ ਰੋਣ ਲੱਗ ਪੈਂਦੀ ਹੈ। ਚੌਧਰੀ ਹੋਰੀ ਟਵੀਟ ਕਰਕੇ ਕਹਿੰਦੇ ਹਨ ਕਿ ਬੱਚਿਆਂ ਲਈ ਰੋਣਾ ਛੱਡ ਕੇ ਪੁਰਤਗਾਲੀਆਂ ਦੇ ਹੱਕਾਂ ਲਈ ਰੋਵੋ। ਮੈਨੂੰ ਤੇ ਇਹ ਗੱਲ ਨਹੀਂ ਸਮਝ ਲੱਗਦੀ ਕਿ ਪੁਰਤਗਾਲੀਆਂ ਦੇ ਉਹ ਕਿਹੜੇ ਹੱਕ ਹਨ ਜਿਹੜੇ ਇਮੀਗ੍ਰਾਂਟਸ ਖੋਹ ਰਹੇ ਨੇ। ਅਸਲ ਵਿੱਚ ਡਰ ਆਉਣ ਵਾਲੇ ਸਮੇਂ ਦਾ ਹੈ, ਡਰ ਕਿਸੇ ਹੋਰ ਚੀਜ਼ ਦਾ ਹੈ ਜਿਹਦੇ ਉੱਤੇ ਆਉਣ ਵਾਲੇ ਸਮੇਂ 'ਤੇ ਇੱਕ ਡਿਟੇਲ ਵਿੱਚ ਪੋਡਕਾਸਟ ਕਰਾਂਗੇ। ਇਹ ਸੀ ਕੁਝ ਕਲੋਲਾਂ, ਤੱਥ ਅਤੇ ਸੱਚ। ਹੋ ਸਕਦਾ ਕੁਝ ਗੱਲਾਂ ਅਨਮੈਚਿਓਰ ਜਾਂ ਤੱਥਾਂ ਤੋਂ ਦੂਰ ਹੋਣ। ਕਮੈਂਟ ਕਰਕੇ ਜ਼ਰੂਰ ਦਰੁਸਤ ਕਰ ਦਿਓ। ਹਰ ਕਿਸੇ ਨੂੰ ਓਪਨ ਡਿਬੇਟ ਦਾ ਸੱਦਾ ਹੈ। ਧੰਨਵਾਦ।